बिस्मिल्लाहिर्रहमानिर्रहीम, अस्सलाम वालेकुम। कैसे सब बहन भाई? उम्मीद करती हूँ सब अल्लाह के फजल करम और शुक्र के साथ सब ठीक ठाक होंगे। तो करते हैं जी अपने आज के व्लॉग का आगाज़। सुबह सुबह का टाइम है और नमाज पढ़ी है, कुरान पाक की तिलावत की है। तो मैंने गरम गरम मम्मी जी की चादर ली है क्योंकि बाहर कल बारिश हुई थी तो काफ़ी ज़्यादा सर्दी है। तो एक तो चूल्हे में मम्मी जी ने शायद बाहर ही आग जलाई है। और इससे पहले अगर आप मेरे चैनल पर नए हैं तो प्लीज़ महविश की दुनिया चैनल को सब्सक्राइब कर लें, बेल के आइकन को भी प्रेस कर लें ताकि जो भी नई वीडियो बने उसका नोटिफिकेशन आपको बर वक्त मिलता रहे। तो करते हैं जी अपने आज के व्लॉग का आगाज़। सबसे पहले तो ये देखिए मेरा पिंपल इतना ज़्यादा ये बड़ा हो गया है ना, बहुत ज़्यादा दर्द कर रहा है। और आज काफ़ी दिन हो गए थे तो मैंने ना कोई भी काम नहीं किया। बुखार भी था, बुखार अभी भी है लेकिन थोड़ा कम है। और जब से मैं आई हूँ एकदम बीजी ने मुझे काम को किसी काम को हाथ भी नहीं लगाने दिया। मैंने कोई काम किया भी नहीं है। तबीयत भी मेरी ख़राब थी, अभी भी वैसे ही है लेकिन थोड़ा गला ठीक है अब। और अभी ज़ुकाम जो है ना वो भी नहीं जान छोड़ रहा, वैसे बुखार वो भी नहीं। तो आज अम्मी जी को बोला कि मैं ना अपना नाश्ता मैं खुद बनाऊंगी, सबके लिए बनाती हूँ। लेकिन अम्मी जी कह रही थी कि नहीं मैं सबके लिए बनाती हूँ। तो भाई उस्मान है और अब्बू जी ने सूखी रोटी खानी है तो मैं बनाती हूँ सबके लिए भी और अपने लिए भी। अपने लिए नाश्ते में क्या बनाऊँगी वो मैं साथ साथ में अपने बहन भाई के साथ इंशाल्लाह शेयर करूँगी। तो चलते हैं बाहर। तो बाहर का जो है ना माहौल वो भी दिखाती हूँ अपने बहन भाई को। और जी बाहर अम्मी जी ने आग जलाई है तो देखिए बादल अभी भी हैं लेकिन सर्दी ज़्यादा है। हाय, और ये देखिए तार के ऊपर ना पानी के कतरे, ये देखिए पानी के कतरे, बादल है अभी भी। कल शाम को बारिश हुई थी। अब वो पूछने लगे सर कि अभी तेरी ने बाहर आग जलाई चूल्हे च, मैं क्या हाँ जी अब तेरे बाहर सर्दी है। गुड़ वाली चाय मैंने अम्मी जी से बोला कि आज मुझे बना के दे। अब मुझे लेके आई थी, बस बाद बस इतना बड़ा है। काफ़ी दिनों से मैं कह अब थोड़ी आग बुझ की कह रही थी, मेरा दिल कर रहा था गुड़ वाली चाय। मैंने कहा शायद पिए ना ये अबू लोग, इसलिए फिर मैंने अम्मी जी को नहीं बोला ना। अबू तेरा पी ना, अबू अपने जान दा चीनी नहीं पान देंगे। अच्छा, चीनी से शुगर है, चीनी से शुगर है, इस वास्ते फिर ना समान तो नहीं पींदा। अच्छा नहीं, साढ़े भी मैंने एक दिन अम्मा उ चाय च पा ले सी सुबह सुबह ना गुड़, ना बोरा ने पीती, अब्बास ने भी नहीं पीती, भाई फियाज ने भी। फिर मैं जानवरों ने पाई, फिर मैं दोबारा दिचकी धो के तो फिर मैं दोबारा चाय बनाई तो इन्हें सारे ने पीती। मैं तो क्या भाई शौक तो आंदा से अब्बास ने गुड़। तो अच्छा जी, ये है जी आलू और गोभी का पेस्ट। इसमें थोड़ा सा नमक और मिर्च ऐड किया है अम्मी जी ने। ये ना कल खाना ने सैलड बनाया था आलू और गोभी का, तो फिर मैंने अम्मी जी को बोला कि सुबह सैलड लेके खाला से, तो मैंने पराठे में डाल के तो मैंने खाना, काफ़ी देर से मैंने पेट भर के खाना खाया ही नहीं है, रोटी खाई नहीं है, भूख ही नहीं लग रही थी बुखार की वजह से। तो आलू का पराठा बनाऊँगी, आलू और गोभी का पराठा, साथ में गुड़ वाली चाय। अभी अम्मी जी की ना आग जो है ना वो नहीं जल रही, बारिश राती पेटी पई सी ना, अभी चूल्हा गिला तो नहीं सी होया तुहाडा, बस उत्थे भज्जिया ते आदी फिर। अच्छा जी, अब्बू जी भी आ गए बाहर। हां तू मैं ते अम्मा अपनी दुकान लेनी रोटी ते तबीयत नहीं सही। रोटियां सुखियां पकानी
ਤੇ ਆਂਦੀ ਮੈਂ ਅੱਬੂ ਦੀ ਪਕਾਨੀ ਵੇਖੂ ਵੇਖੀ ਅੱਬੂ ਦੇ ਜਾਣੇ ਵੇਖਿਆ ਜੇ ਨਾ ਵੀ ਅੰਦੀ ਉਹਨੇ ਮੋਟੀ ਪਕਾਤੀ ਕਿ ਮੈਂ ਚਲੋ ਮੇਰਤੀ ਮੈਂ ਫਿਰ ਪਕਾ ਦੋਵਾਂ ਪਿਓ ਪੁੱਤਰਾਂ ਨੂੰ ਫਿਰ ਪਕਾ ਕੇ ਦੇਣੀ ਹੈ ਗੁਜ਼ਾਰਾ ਹੁੰਦਾ ਹੀ ਹੈ ਨਾ ਫਿਰ ਸਮਾਨ ਸੋਨਾ ਫਿਰ ਹੈ ਮੈਂ ਬੜੀ ਦੇਰ ਬਾਅਦ ਇੱਥੇ ਰੋਟੀ ਪਕਾਉਣ ਲੱਗੀ ਤੁਹਾਡੀ ਕਣਕ ਸੁਣੀ ਮੇਰਤੀ ਜਿਵੇਂ ਦੀ ਸਾਡੀ ਕਣਕ ਹੈ ਨਾ ਇਹਦੀ ਕਿਸੇ ਦੀ ਵੀ ਨਹੀਂ ਚਿੱਟੀ ਵੀ ਰੋਟੀ ਪੱਕਦੀ ਹੈ ਤੇ ਫੁੱਫਾ ਮੇਰਾ ਆਉਂਦੀ ਛੰਡ ਛੰਡ ਕੇ ਛੰਡੋ ਤੇ ਇਹ ਬਾਜੋ ਦਾ ਨਾ ਆਟਾ ਪਾਟਦਾ ਨਹੀਂ ਉਹਨਾਂ ਦੀ ਹਰੇ ਅੱਬੂ ਤੇ ਅੱਬੂ ਨਹੀਂ ਅੱਬੂ ਤੇਰੇ ਤੇ ਸਮਾਨ ਆਖਣਾ ਵੇਖਾਂ ਅੱਜ ਵੀ ਤਰੋਟੀਆਂ ਹੀ ਨੇ ਨਾ ਮੈਂ ਚਲੋ ਸ਼ੁਕਰ ਹੈ ਤਾਂ ਮੈਂ ਸ਼ੁਕਰ ਕਰੋ ਪੱਕਦੀਆਂ ਨੇ ਨਹੀਂ ਮੇਰੀ ਤੂੰ ਮੇਰੀ ਇੱਕ ਸੁੱਕੀ ਰੋਟੀ ਪਕਾਇਆ ਬਸ ਨਹੀਂ ਸਮਾਨ ਵੀ ਨਹੀਂ ਨਾ ਖਾਣੀ ਤੂੰ ਮੇਰੇ ਤੇ ਆਪਣਾ ਪਰਾਠਾ ਬਣਾ ਕੇ ਤੂੰ ਮੱਖਣ ਨਾਲ ਚੋਪਾ ਲੈਣਾ ਚਲੋ ਵੇਖਾਂ ਗੜਾ ਤੇਰਾ ਮੈਂ ਵਾ ਛੱਲੀ ਵੀ ਨਹੀਂ ਸਹੀ ਤੇ ਅੱਜ ਸਮਾਨ ਫਿਰ ਛੇਤੀ ਬੁਖਾਰ ਹੋ ਗਿਆ ਤੇ ਕੱਲ੍ਹ ਹਰੇ ਤੇ ਕਿਹੜੇ ਦੋ ਦਿਨ ਸਕੂਲੇ ਗਿਆ ਹੀ ਤੇ ਫਿਰ ਅੱਜ ਫਿਰ ਬਿਮਾਰ ਹੋ ਗਏ ਅੱਛਾ ਅੱਲਾ ਤਾਲਾ ਤੰਦਰੁਸਤੀ ਦੇ ਤੇ ਲਾ ਸੁਣਾ ਅਦਾਮਾ ਜਦੋਂ ਮੈਂ ਕਿਤਾਬ ਤੇ ਇੰਜ ਕਰਕੇ ਠਾਂ ਕਰਨਾ ਨਾ ਫਿਰ ਇੰਜੇ ਹੁੰਦਾ ਜਿਵੇਂ ਨਾ ਮੇਰੀ ਨਜ਼ਰ ਤੇ ਨਾ ਮੇਰਾ ਸਿਰ ਫਿਰ ਆਉਂਦਾ ਮੇਰਾ ਪਿੱਛੋਂ ਤੌਣ ਜਿਹੜੀ ਉਹ ਪੀੜ ਕਰਨ ਲਾ ਪੈਂਦੀ ਦਰਦ ਕਰਦੀ ਸਮਾਨ ਵੀ ਅੱਜ ਬੁਖਾਰ ਹੈ ਤੇ ਅੱਜ ਤੁਸੀਂ ਨਾ ਦੁਕਾਨ ਤੇ ਗਿਓ ਨਾ ਤੇ ਮੈਂ ਬਾਈ ਜੇ ਤੇ ਸਮਾਨ ਜੇ ਰਾਸ ਲਿਆ ਵੈ ਜੋ ਕੱਲ ਵੀ ਕੋਈ ਸ਼ੈ ਨਹੀਂ ਉਸ ਖਾਦੀ ਤੇ ਸਮਾਨ ਦੀ ਤਬੀਅਤ ਖਰਾਬ ਹੈ ਤੋ ਨਾ ਰਾਸ ਲਿਆ ਵੇ ਨਾ ਬਿਸਕੁਟ ਖਾਂਦਾ ਏ ਤੇ ਨਾ ਕੇਕ ਹੀ ਖਾਂਦਾ ਏ ਡੱਬਾ ਰੋਟੀ ਲਿਆ ਵੈ ਜਾਂ ਅੰਡਾ ਅੰਡਾ ਵੀ ਅੱਗੋਂ ਨਹੀਂ ਨਾ ਉਹਨੂੰ ਸਹੀ ਜੇ ਅੰਡੇ ਖਾਏ ਤੇ ਐਲਰਜੀ ਹੋ ਜਾਂਦੀ ਹਾਂ ਉਹਨੂੰ ਕੋਈ ਇੱਕ ਨਹੀਂ ਇੱਕ ਬਿਮਾਰੀ ਇੱਕ ਛਦੇ ਨੂੰ ਅੱਲਾ ਤਾਲਾ ਹੀ ਹੈ ਤੰਦਰੁਸਤੀ ਦੇ ਮੇਦੇ ਤੇ ਸੋਜ ਫਿਰ ਉਹਦੇ ਫਿਫੜਿਆਂ ਤੇ ਸੋਜ ਤਾਂ ਹੀ ਫਿਰ ਉਹਦੀ ਦੱਸ ਸੁਣਿਆ ਤੇਰਾ ਲੱਖ ਲੱਖ ਸ਼ੁਕਰ ਅੱਲਾ ਤੇਰਾ ਸ਼ੁਕਰ ਹੈ ਮੇਰਾ ਸੋਹਣਿਆ ਮਲਾ ਰਾਤੀ ਕੋਈ ਸੋਹਣੀ ਬਾਰਿਸ਼ ਹੋਈ ਹੈ ਤੇ ਅੱਜ ਮੌਸਮ ਹੈ ਠੰਡਾ ਪਹਿਲਾਂ ਮੈਂ ਚਿਕਨ ਕਿਚਨ 'ਤੇ ਬਾਲਾਂ ਲਈਆਂ ਤੇ ਫਿਰ ਮੈਂ ਆਖੇ ਚਲੋ ਹੁਣ ਬਾਹਰ ਹੀ ਬਾਲ ਲਈ ਆਹੋ ਅੱਬੂ ਤੇਰਾ ਦਾ ਸੇਕਿਆ ਨਾ ਘਰ ਕਾਲੀ ਰੋਟੀ ਹੋ ਜਾਂਦੀ ਅੱਛਾ ਜੀ ਵੇਖੋ ਮੈਂ ਵਸ਼ ਬੇਟੀ ਨੇ ਕੋਈ ਸੋਹਣੀ ਰੋਟੀ ਬਣਾਈ ਹੈ ਤੇ ਜੇ ਮੈਂ ਪਕਾਵਾਂ ਤੇ ਸੇਕੇ ਨਾਲ ਕੱਢ ਵੇਖੋ ਕਾਲੀ ਹੋ ਜਾਂਦੀ ਇਸ ਮੈਂ ਵਸ਼ ਬੇਟੀ ਨੇ ਬਹੁਤ ਹੀ ਜ਼ਿਆਦਾ ਸਹੀ ਰੋਟੀਆਂ ਬਣਾਉਂਦੀ ਹੈ ਸ਼ੁਕਰ ਅਲਹਮਦੁਲਿਲਾ ਨਾ ਮੇਰੀ ਮੈਂ ਸੁੱਕੀ ਰੋਟੀ ਖਾਣੀ ਮੇਰੀ ਹਜ਼ਮ ਨਹੀਂ ਹੁੰਦੀ ਫਿਰ ਪੇਟ 'ਚ ਦਰਦ ਹੋਣ ਲੱਗ ਪੈਂਦੀ ਭਾਰੀ ਰੋਟੀ ਹੁੰਦੀ ਹੈ ਨਾ ਮੇਰੀ ਅੱਗੋਂ ਪੱਕੀ ਤੇਰੇ ਪਸੰਦ ਨਹੀਂ ਨਾ ਹੁੰਦੀ ਆਉਂਦੀ ਮੈਂ ਮੋਟੀ ਬਣਾਉਣੀ ਆ ਮੈਂ ਚਲੋ ਆਪ ਬਣਾ ਲਓ ਮੈਂ ਬਸ ਕਿਵੇਂ ਉੱਥੇ ਫਿਰ ਕੰਮ ਕਰਨੀ ਜਦੋਂ ਬੁਖਾਰ ਹੋ ਜਾਂਦਾ ਜੀ ਤਬੀਅਤ ਹੈਂ ਪਰਸੋਂ ਤੈਨੂੰ ਪੈਂਡਸ ਦੀ ਦਰਦ ਸ਼ੁਰੂ ਹੋ ਗਈ ਸੀ ਤੇ ਫਿਰ ਕਿਹੜੇ ਹਿਸਾਬ ਦਾ ਤੂੰ ਸਵੇਰੇ ਉੱਠ ਕੇ ਤੇ ਨਾਸ਼ਤਾ ਬਣਾਉਣੀ ਹੈ ਜਾਂ ਸਾਰਾ ਦਿਨ ਕੰਮ ਕਰਨੀ ਹੈ ਚਲੋ ਮਹੀਨਾ ਦੋ ਰਹੋ ਨਾ ਛੋੜਤੀ
ਦਿੱਤੀ ਅੱਲਾਹ ਤਾਲਾ ਤੈਨੂੰ ਤੰਦਰੁਸਤੀ ਦੇ ਤੇ ਅੱਲਾਹ ਸਲਾ ਤੰਦਰੁਸਤ ਹੋਵੇ ਮੇਰੀ ਤੀ ਫਿਰ ਪਾਰ ਕੋ ਨਹੀਂ ਵੇਖ ਸਮਾਨ ਹੁਣ ਦੋ ਤਿੰਨ ਹੁਣ ਸਕੂਲ ਗਿਆ ਤੇ ਅੱਜ ਫਿਰ ਉਹਦੀ ਬੜੀ ਤਬੀਅਤ ਖਰਾਬ ਹੈ काम लेने की लगे मेरी मां प्यो नू तरस आ बुखार लत कड़ा जो पक्का पिया पेंडस की दर तेन ओ हुंदी ए ते फिर केड़े हिसाब दे तू मेरी किसी ने की लगे जिन्ना मां प्यो नू एहसास हुंदा इन्ना फिर बगाने अंत नहीं ना हुंदा ਪਤਲਾ ਪੇਸਟ ਹੋਣਾ ਕਿਸੇ ਚੀਜ਼ ਦਾ ਫਿਰ ਅਮੀ ਜੀ ਨੇ ਉੱਤੇ ਮਿੱਟੀ ਸੁੱਕਾ ਆਟਾ ਜਿਹੜਾ ਨਾ ਉਹ ਉੱਤੇ ਲਗਾ ਲੈ ਵੇਖ ਥੋੜਾ ਹਾਰਡ ਹੋ ਜਾਂਦਾ ਹਾਂ ਤਾਂ ਇਹ ਤੇ ਸਾਡੇ ਕੋਲ ਫਟ ਜਾਂਦਾ ਸੀ ਫਟ ਜਾਂਦਾ ਸੀ ਸਾਗ ਦਾ ਪਰਾਠਾ ਵੀ ਨਹੀਂ ਸੀ ਬਣਾਉਣਾ ਉਹਦਾ ਸਾਗ ਮਿੱਟੀ ਹੋ ਨਹੀਂ ਨਾ ਸਾਡੇ ਕੋਲ ਨਹੀਂ ਬਣਦਾ ਪਰਾਠਾ ਸਾਗ ਦਾ ਨਹੀਂ ਬਣਦਾ ਜਦੋਂ ਅਗਲੇ ਸਾਲ ਅੱਲਾ ਕਹਿ ਰਿਹਾ ਕਿ ਜਦੋਂ ਹੋਇਆ ਨਾ ਸਾਗ ਉਹ ਮਿੱਟੀ ਮੋਟੀ ਲੱਕੜ ਲਾ ਹਾਂ तेरी शहर आली सिस्टर नहीं ओह बना लैंदी है तेरी शहर आली सिस्टर नहीं ਉਹ ਬਣਾਉਂਦੀ ਜੀ ਕਜ਼ਨ ਜਿਹੜੀ ਤੇਰੀ ਚਾਚੂ ਦੀ ਬੇਟੀ ਮੇਰੀ ਨਹੀਂ ਬੰਦਾ ਬਿਮਾਰ ਹੋਵੇ ਤੇ ਫਿਰ ਕਿੱਥੇ ਦਿਲ ਕਰਦਾ ਹੈ ਉੱਠਣ ਦੇ ਨਹੀਂ ਦਿਲ ਕਰਦਾ ਹੋਰ ਕੰਮ ਤੇ ਬਹੁਤ ਦੇਣੇ ਨਾ ਤੇ ਇੱਥੇ ਜਿੱਦਣ ਦੇ ਆਈ ਹੈ ਮੈਂ ਨਹੀਂ ਚੱਲ ਤੂੰ ਨਾ ਰੈਸਟ ਕਰ ਤੇ ਐਂ ਮੈਨੂੰ ਤਰਸ ਆਉਂਦਾ ਮੈਂ ਨਹੀਂ ਮੈਂ ਬਸ ਕੱਲ ਮੈਂ ਹੁਣ ਤੇਰੇ ਤਰੇ ਚਾਰ ਜੋੜੇ ਲੱਥੇ ਸਨ ਮੈਂ ਆਖਿਆ ਉਹਦੇ ਆਉਂਦਿਆਂ ਨੂੰ ਨਾ ਨਹੀਂ ਮੈਂ ਆਖਿਆ ਕਿਹੜੇ ਹਿਸਾਬ ਦੇ ਧੋਵੇ ਦੀ ਛਦੀ ਤੇ ਫਿਰ ਮੇਰੀ ਮਾਵਾਂ ਨੂੰ ਤਰਸ ਹੁੰਦਾ ਹੋਰ ਕਿਸੇ ਨੇ ਕੀ ਆਉਣਾ ਤਰਸ ਅੱਲਾਹ ਤਾਲਾ ਤੈਨੂੰ ਜ਼ਿੰਦਗੀ ਤੰਦਰੁਸਤੀ ਦੇ ਅਤੇ ਅੱਲਾਹ ਤਾਲਾ ਖੁਸ਼ ਰੱਖੇ ਬਸ ਮਾਂ ਪਿਓ ਦੀਆਂ ਇਹੀ ਦੁਆਵਾਂ ਨੇ ਅਤੇ ਅੱਲਾਹ ਮੈਂ ਇਹ ਕਹਿੰਦੀ ਹਾਂ ਆਪਣੇ ਭੈਣਾਂ ਭਰਾਵਾਂ ਅੱਗੇ ਦੁਆ ਕਰਨੀ ਆ ਯਾ ਬਾਰੀ ਤਾਲਾ ਇਹਨਾਂ ਦੋ ਬੱਚੀ ਬੱਚੇ ਦਾ ਮੈਨੂੰ ਦੁੱਖ ਨਾ ਜ਼ਿੰਦਗੀ ਚ ਵਹਾਈ ਅਤੇ ਅੱਲਾਹ ਤਾਲਾ ਇਹਨਾਂ ਨੂੰ ਖੁਸ਼ ਰੱਖੀ ਅਤੇ ਮੈਂ ਵੀ ਖੁਸ਼ ਹਾਂ ਬੇਟੀ ਨੇ ਪਰਾਠਾ ਬਹੁਤ ਹੀ ਜ਼ਬਰਦਸਤ ਬਣਾਇਆ ਏ ਅਤੇ ਉੱਤੋਂ ਮੱਖਣ ਦੇ ਨਾਲ ਚੋਪੜ ਲਿਆ ਮਾਸ਼ਾਅੱਲਾ ਇਸਨੇ ਖਾਣਾ ਜਾਂ ਪਰਾਠਾ ਤੋਂ ਫਟਾਫਟ ਸੇ ਆ ਜਾ ਮੈਂ ਨਾ ਅੱਜ ਕੇ ਲਈ ਬਣਾ ਲੈ ਕੇ ਆਲੂ ਗੋਭੀ ਕਾ ਪਰਾਠਾ ਤੋ ਅਗਰ ਆਪਕੋ ਮੇਰੀ ਇਹ ਵੀਡੀਓ ਅੱਛੀ ਲੱਗੀ ਹੋ ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕੀਜੀਏਗਾ ਮੈਨੂੰ ਜ਼ਰੂਰ ਬਤਾਈਏਗਾ ਕਿ ਜੋ ਜੋ ਮੇਰੇ ਬਾਤੇ ਕੀ ਹੈ ਤੋ ਮੈਨੂੰ ਇਹਨਾਂ ਦਾ ਜਵਾਬ ਜ਼ਰੂਰ ਦੀਜੀਏਗਾ ਬਹੁਤ ਸਾਰਾ ਪਿਆਰ ਕੀ ਗੱਲ ਤੋਂ ਆਉਂਦੇ ਆ ਦੇਖੀਗਾ ਅੱਲਾਹ ਹਾਫਿਜ਼ ਅੱਲਾਹ ਹਾਫਿਜ਼।